ਅਗਲਾ ਪੁੱਛਦਾ ਕਿ ਤੁਹਾਡੇ ਕੋਲ ਕੈਨੇਡੀਅਨ ਐਕਸਪੀਰੀਅੰਸ ਹੈਗਾ। ਐਕਚੁਅਲੀ what they are looking for, have you worked somewhere? Have you adopted to the Canadian way of workplace culture or not? Canadians are not direct. They try to give you compliment first and then they will give you a feedback. So direct ਨਹੀਂ ਹੁੰਦਾ। ਉਹਨਾਂ ਨੇ ਜੇ ਤੁਹਾਨੂੰ ਕੁਝ ਤੁਹਾਡੀ ਗਲਤੀ ਜਾਂ ਕੋਈ ਫੀਡਬੈਕ ਵੀ ਦੇਣੀ ਨਾ, ਉਹਨਾਂ ਨੇ ਤੁਹਾਨੂੰ ਸੈਂਡਵਿਚ ਬਣਾ ਕੇ ਦੇਣੀ। ਕੰਪਲੀਮੈਂਟ ਉੱਪਰ, ਥੱਲੇ ਕੌਨਫੀਡੈਂਟ, ਤਾਂ ਫੀਡਬੈਕ ਵਿੱਚ ਹੁੰਦੀ। ਦੁਨੀਆ ਦੇ ਹਰ ਮੁਲਕ ਦੇ ਇੱਕ ਆਪਣੀਆਂ ਵੈਲਿਊਜ਼, ਆਪਣਾ ਕਲਚਰ ਹੁੰਦਾ। ਸੋ ਕੈਨੇਡੀਅਨ ਵਰਕ ਪਲੇਸਿਸ ਦੇ, ਕੈਨੇਡੀਅਨ ਆਫਿਸਿਸ ਦੇ ਵਿੱਚ, ਹੋਰ ਅਦਾਰਿਆਂ ਜਿੱਥੇ ਅਸੀਂ ਕੰਮ ਕਰਦੇ ਹਾਂ, ਉੱਥੇ ਇੱਕ ਵਧੀਆ ਇੰਪਲੋਈ ਬਣਨ ਲਈ, ਉੱਥੋਂ ਦੀਆਂ ਟੀਮਸ ਦਾ ਵਧੀਆ ਹਿੱਸਾ ਬਣਨ ਲਈ, ਵਧੀਆ ਪ੍ਰੋਡਕਟੀਵਿਟੀ ਲਈ, ਵਧੀਆ ਤਰੱਕੀ ਲਈ ਜ਼ਰੂਰੀ ਹੈ ਕਿ ਜਿਹੜੀਆਂ ਵਰਕ ਪਲੇਸ ਕਲਚਰ ਹੈ ਕੈਨੇਡਾ ਦਾ, ਇਸ ਨੂੰ ਅਸੀਂ ਸਮਝੀਏ, ਲਰਨ ਕਰੀਏ, ਬਜਾਏ ਇਹਦੇ ਕਿ ਗਲਤੀਆਂ ਕਰ ਕਰਕੇ ਸਿੱਖਣ ਦੇ। ਜੇ ਪਹਿਲਾਂ ਹੀ ਕੁਛ ਚੀਜ਼ਾਂ ਸਿੱਖ ਲਈਆਂ ਜਾਣ ਅਤੇ ਕਿਸੇ ਵੀ ਵਰਕਰ ਦੀ ਕੈਨੇਡਾ 'ਚ ਜਿਹੜੀ ਜਰਨੀ ਆ, ਸਫ਼ਰ ਹੈ, ਉਹ ਜ਼ਿਆਦਾ ਵਧੀਆ ਹੋ ਸਕਦਾ। ਤਰੱਕੀ ਦੇ ਮੌਕੇ ਜ਼ਿਆਦਾ ਖੁੱਲ੍ਹ ਸਕਦੇ ਨੇ, ਜ਼ਿਆਦਾ ਵਧੀਆ ਤਰੀਕੇ ਨਾਲ ਅਸੀਂ ਕੰਟਰੀਬਿਊਟ ਕਰ ਸਕਦੇ ਹਾਂ। ਸੋ ਇਸ ਇੰਪੋਰਟੈਂਟ ਟੌਪਿਕ 'ਤੇ ਅੱਜ ਅਸੀਂ ਗੱਲਬਾਤ ਕਰਾਂਗੇ ਅਤੇ ਇਸ ਬਾਰੇ ਗੱਲਬਾਤ ਕਰਨ ਲਈ ਅਸੀਂ ਬੇਨਤੀ ਕੀਤੀ ਹੈ ਕਮਲਜੀਤ ਬੱਲ, ਜਿਹੜੇ ਕਿ ਐਜੂਕੇਸ਼ਨ, ਕਰੀਅਰ ਟ੍ਰੇਨਿੰਗ, ਇਹਨਾਂ ਇਸ਼ੂਜ਼ ਦੇ ਉੱਤੇ ਕੰਮ ਕਰਦੇ ਨੇ ਅਤੇ ਕਾਮੈਂਟ ਕਰਦੇ ਨੇ। ਖੁਦ ਐਜੂਕੇਸ਼ਨ ਸੈਕਟਰ 'ਚੋਂ ਨੇ, CIMT ਕਾਲਜ ਦੇ ਪ੍ਰੈਜ਼ੀਡੈਂਟ ਨੇ ਅਤੇ ਸਾਡੇ ਨਾਲ ਸਟੂਡੀਓ 'ਚ ਨੇ। ਕਮਲਜੀਤ ਜੀ, ਕੀ ਹਾਲ ਚਾਲ ਨੇ ਤੁਹਾਡੇ? ਥੈਂਕ ਯੂ। ਵੈਰੀ ਗੁੱਡ। ਅਤੇ ਪਹਿਲਾਂ ਤਾਂ ਜਿਹੜਾ ਅਸੀਂ ਕਹਿੰਦੇ ਨਾ ਕਿ ਕੈਨੇਡੀਅਨ ਵਰਕ ਪਲੇਸ ਕਲਚਰ, ਪਹਿਲਾਂ ਤਾਂ ਸਵਾਲ ਇਹ ਹੈ ਕਿ ਕੀ ਕੈਨੇਡੀਅਨ ਵਰਕ ਪਲੇਸ ਕਲਚਰ ਕੋਈ ਅਲੱਗ ਚੀਜ਼ ਹੈ ਜਿਹੜੀ ਬਾਹਰਲੇ ਮੁਲਕਾਂ 'ਚੋਂ ਆਏ ਲੋਕਾਂ ਵਾਸਤੇ ਕੋਈ ਡਿਫਰੈਂਟ ਹੋ ਸਕਦੀ ਹੈ? ਬਿਲਕੁਲ ਜੀ। ਨਾਟ ਓਨਲੀ ਮੇਰੇ ਖਿਆਲ ਦੇ ਨਾਲ, ਨਾਟ ਓਨਲੀ ਕੈਨੇਡਾ ਦੇ ਵਿੱਚ, ਬਟ ਐਵਰੀ ਕੰਟਰੀ ਹੈਜ਼ ਦੇਅਰ ਓਨ ਅ ਕਲਚਰ ਬੇਸਿਕਲੀ। ਐਂਡ ਦੈਨ ਵਿਦਿਨ ਦੀ ਇੰਪਲੋਇਰਸ ਦੇ ਪੁਆਇੰਟ ਆਫ ਵਿਊ ਦੇਖੀਏ ਤਾਂ ਹਰੇਕ ਇੰਪਲੋਇਰ ਦਾ ਵੀ ਉਹ ਸੇਮ ਵੈਲਿਊਸ ਹੀ ਕੈਰੀ ਕਰਦੇ ਆ। ਦੇਰ ਇਜ਼ ਅ ਵੇ ਟੂ ਵਰਕ ਬਿਕਾਜ਼ ਵੀ ਆਲ ਆਰ ਕੈਨੇਡੀਅਨ। ਜਦੋਂ ਅਸੀਂ ਕਿਸੇ ਮੁਲਕ ਨੂੰ ਆਪਣਾ ਮੁਲਕ ਬਣਾ ਲਿਆ, we need to integrate with the mainstream actually. That is the point, that is the context actually. ਸਾਨੂੰ ਉਸ ਕਲਚਰ ਦੀ, ਉਸ ਕੰਟਰੀ ਦੀ ਨਬਜ਼ ਦੇ ਵਿੱਚ ਜਾਣਾ ਪੈਣਾ ਹੈ। Then we will be part of the major decision maker. Then we will be building countries not just by ourselves as well, with the union and community actually. And especially in Canada, it is very important because we all are very diverse. ਅਲੱਗ-ਅਲੱਗ ਦੇਸ਼ ਤੋਂ ਆਏ, ਹਰੇਕ ਬੰਦੇ ਦਾ ਆਪਣਾ ਇੱਕ ਕਲਚਰ ਹੈ, ਹਰੇਕ ਬੰਦੇ ਦੀ ਆਪਣੀ ਇੱਕ ਰਿਲੀਜਨ ਆ, ਇੱਕ ਵੇ ਆਫ ਲਿਵਿੰਗ ਸੀਗਾ ਜਿਹੜੇ ਬੰਦੇ ਨੇ ਛੱਡ ਕੇ ਇੱਥੇ ਆਇਆ। ਸੋ ਵੀ ਆਲ ਹੈਵ ਟੂ ਅਡੋਪਟ ਟੂ, ਇੱਕ ਰਾਹ ਤਾਂ ਫੜਨਾ ਪੈਣਾ ਨਾ ਸਾਨੂੰ। ਐਂਡ ਦੈਟ ਇਜ਼ ਦ ਕੈਨੇਡੀਅਨ ਵੇ ਬਿਕਾਜ਼ ਵੀ ਚੋਜ਼ ਦਿਸ ਐਕਚੁਅਲੀ। ਸੋ ਓਬਵੀਅਸਲੀ ਦਿਸ ਇਜ਼ ਦੀ ਮੋਸਟ ਇੰਪੋਰਟੈਂਟ ਥਿੰਗ ਫॉर ਅਸ ਐਕਚੁਅਲੀ। ਸਮਟਾਈਮਸ ਅਸੀਂ, ਮੇਰੇ ਖਿਆਲ ਦੇ ਵਿੱਚ ਅਸੀਂ ਉਹਨੂੰ ਐਜ਼ ਏ ਗ੍ਰਾਂਟਿਡ ਲੈ ਲੈਂਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਜਾਂ ਅਸੀਂ ਆਪਣੇ ਆਪ ਨੂੰ ਆਪਣੀ ਹੀ ਕਮਿਊਨਿਟੀ ਦੇ ਵਿੱਚ ਬੰਨ੍ਹ ਕੇ ਬਹਿ ਜਾਂਦੇ ਹਾਂ ਐਂਡ ਸਟਾਰਟ ਥਿੰਕਿੰਗ ਕਿ ਦਿਸ ਇਜ਼ ਦ ਵੇ ਐਂਡ then we will not be able to get out of our comfort zone. ਅਸੀਂ ਉਸ ਕੰਫਰਟ ਜ਼ੋਨ ਦੇ ਵਿੱਚ ਹੀ ਰਹਿ ਜਾਂਦੇ ਹਾਂ। ਜਾਂ ਇਹ ਹੋ ਸਕਦਾ ਹੈ ਕਿ ਤੁਸੀਂ ਜੇ ਚੀਜ਼ਾਂ ਨਾ ਇਹਨਾਂ ਵੱਲ ਧਿਆਨ ਦਿਓ ਜੀ, ਓਵਰ ਕੌਨਫੀਡੈਂਸ 'ਚ ਜੀ, ਅਸੀਂ ਆ ਕੇ ਆਪਣੇ ਕੈਨੇਡੀਅਨ ਆਫਿਸ ਦੇ ਜਾਂਦੇ ਹਾਂ ਅਤੇ ਅਸੀਂ ਮਜ਼ਾਕ ਦਾ ਪਾਤਰ ਬਣ ਸਕਦੇ ਹਾਂ। ਅਸੀਂ ਦੂਸਰਿਆਂ ਦੀ ਨਿਗਾਹ 'ਚ ਅਜੀਬ ਲੱਗ ਸਕਦੇ ਹਾਂ ਅਤੇ ਜਿਹੜਾ ਸਾਡੀ ਤਰੱਕੀ ਦੇ ਰਸਤੇ 'ਚ ਰੁਕਾਵਟ ਬਣ ਸਕਦਾ। 100 ਬਿਲਕੁਲ ਜੀ। ਇਹ ਹੁੰਦਾ ਵੀ ਆ। ਉਸ ਕਰਕੇ ਕੀ ਹੁੰਦਾ ਹੈ ਕਿ ਸਾਡੀਆਂ ਆਪਣੀਆਂ ਖੁਦ ਦੀਆਂ ਜਿਹੜੀਆਂ ਪ੍ਰੋਗਰੈਸ਼ਨਸ ਆ ਉਹ ਰੁਕ ਜਾਂਦੀਆਂ ਆ। ਸੋ ਓਬਵੀਅਸਲੀ ਦਿਸ ਇਜ਼ ਦ ਵਨ ਆਫ ਦ ਮੇਜਰ ਐਂਡ ਦਿਸ ਥਿੰਗ ਸਟਾਰਟਸ ਐਕਚੁਅਲੀ ਸ਼ਮੀਲ ਜੀ, ਕਿ ਉਹ ਜਦੋਂ ਅਸੀਂ ਕਿਸੇ ਕੰਪਨੀ ਵਿੱਚ ਰੈਜ਼ਮੇ ਭੇਜਦੇ ਹਾਂ ਜਾਂ ਫਸਟ ਟਾਈਮ ਇੰਟਰਵਿਊ ਲਈ ਜਾਂਦੇ ਹਾਂ, ਉੱਥੋਂ ਹੀ ਸ਼ੁਰੂ ਹੋ ਜਾਂਦਾ ਹੈ। ਉੱਥੋਂ ਹੀ ਜਿਹੜਾ ਇੰਪਲੋਇਰ ਆ ਉਹ ਵੀ ਤੁਹਾਨੂੰ ਜੱਜ ਕਰਨ ਲੱਗ ਪੈਂਦਾ ਹੈ ਕਿ ਬਈ ਫਾਈਨ। ਜਦੋਂ ਉਹ ਦੇਖਦਾ ਹੈ ਤੁਹਾਡਾ ਰੈਜ਼ਮੇ ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਯਾਰ ਯੂ ਆਰ ਅ ਨਿਊ ਇਮੀਗ੍ਰੈਂਟ, ਤੁਹਾਡੇ ਉਹ ਸਕਿੱਲਸ ਜਾਂ ਟੈਲੈਂਟ ਦੇ ਬੇਸ 'ਤੇ ਤੁਹਾਨੂੰ ਇੰਟਰਵਿਊ ਲਈ ਤੁਹਾਨੂੰ ਬੁਲਾਉਂਦੇ ਉਹ। ਪਰ ਜਦੋਂ ਤੁਸੀਂ ਉਹਨਾਂ ਨਾਲ ਇੰਟਰੈਕਟ ਕਰਦੇ ਆ, ਦ ਵੈਰੀ ਫਸਟ ਥਿੰਗ ਦੈਟ ਦੇ ਵਾਂਟ ਟੂ ਨੋਟਿਸ ਕਿ ਵੀ ਇਹ ਬੰਦਾ ਸਾਡੇ ਕਲਚਰ ਵਿੱਚ ਫਿੱਟ ਵੀ ਹੋ ਜਾਊਗਾ, ਕਿ ਸਾਨੂੰ ਮਿਹਨਤ ਤਾਂ ਨਹੀਂ ਲੱਗੂਗੀ। ਅਤੇ ਇਹੀ ਚੀਜ਼ ਕਈ ਵਾਰੀ ਨਾ ਆਪਾਂ ਇਹਨੂੰ ਨਾ ਦਿੰਦੇ, ਆਪਾਂ ਕਈ ਵਾਰੀ ਨਾ ਕਹਿ ਦਿੰਦੇ ਹਾਂ। ਮੇਰੇ ਖਿਆਲ ਆਈ ਮੈਨਸ਼ਨਡ ਅਰਲੀਅਰ ਐਜ਼ ਵੈਲ ਕਿ ਅਗਲਾ ਪੁੱਛਦਾ ਕਿ ਤੁਹਾਡੇ ਕੋਲ ਕੈਨੇਡੀਅਨ ਐਕਸਪੀਰੀਅੰਸ ਹੈਗਾ ਆ। ਐਕਚੁਅਲੀ what they are looking for, have you worked somewhere? ਕਿ have you adopted to the Canadian way of workplace culture or not? ਉਹ ਇਸ ਚੀਜ਼ ਦੀ ਗੱਲ ਕਰ ਰਹੇ ਆ। ਵੈਰੀ ਇੰਪੋਰਟੈਂਟ। ਅਤੇ ਫਿਰ ਹੁਣ ਜਿਹੜਾ ਮੰਨ ਲਿਆ ਇਸ ਗੱਲ ਨੂੰ ਕਿ ਆਪਣਾ ਇੱਕ ਡਿਫਰੈਂਟ ਵਰਕ ਪਲੇਸ ਕਲਚਰ ਜੀ, ਹੁਣ ਕਿਹੜੀਆਂ ਚੀਜ਼ਾਂ ਨੇ ਉਹਦੀਆਂ, ਜੇ ਉਹਨੂੰ ਅੱਗੇ ਹੁਣ ਥੋੜ੍ਹਾ ਜਿਹਾ ਆਪਾਂ ਐਕਸਪਲੇਨ ਕਰਨਾ ਹੋਵੇ, ਜਿਨ੍ਹਾਂ ਬਾਰੇ ਸਾਨੂੰ ਧਿਆਨ ਦੇਣ ਦੀ ਲੋੜ ਪੈਂਦੀ ਹੈ, ਜਿੱਥੇ ਆਮ ਕਰਕੇ ਬਹੁਤੇ ਇੰਪਲੋਈਜ਼ ਗਲਤੀ ਕਰਦੇ ਨੇ, ਜਿਹੜੇ ਫੈਮੀਲੀਅਰ ਨਹੀਂ ਹੁੰਦੇ ਕੈਨੇਡੀਅਨ ਵਰਕ ਪਲੇਸ ਕਲਚਰ ਨਾਲ। ਜੀ, ਮੈਂ ਅਗੇਨ ਉਸ ਚੀਜ਼ ਨੂੰ ਇੰਟਰਵਿਊ ਤੋਂ ਸ਼ੁਰੂ ਕਰ ਦਿੰਦਾ।
First thing actually ki saadi communications actually, like how our communication is, how respectful we are, how humble we are actually. Saadi tone de vich ki hai, what words are we using? Are we, you know, calling other person sir ya madam keh rahe hain? Like these are not common way. These are not the words that Canadian workplace culture or employers they expect or they say. Gestures ਤੁਹਾਡੇ ਕੀ ਆ? How do you shake your hands? How do you know, make a eye contact? ਇਹ ਵੀ ਨਹੀਂ ਕਿ ਆਈ ਕੰਟੈਕਟ ਕਰ ਲਈ ਤਾਂ ਅਸੀਂ ਸਟੇਅਰ ਹੀ ਕਰਨ ਲੱਗ ਪਈ, ਅਗਲੇ ਦੇ ਅੱਖਾਂ ਦੇ ਵਿੱਚ ਹੀ ਵੜ ਜਾਈਏ. ਸੋ ਦੈਟ ਇਜ਼ ਆਲਸੋ ਨਾਟ, ਸੋ ਦੇਰ ਇਜ਼ ਆਲਵੇਜ਼ ਏ, ਯੂ ਨੋ, ਇੱਕ ਤੁਹਾਨੂੰ ਉਸ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ ਕਿ ਹਾਊ ਯੂ ਪ੍ਰੈਜ਼ੈਂਟ ਯੋਰਸੈਲਫ, ਹਾਊ ਯੂ ਕਨੈਕਟਿੰਗ ਵਿਦ ਅਦਰ ਇੰਡੀਵਿਜੂਅਲ. ਇਹ ਨਾ, ਇਹ ਕਈ ਵਾਰੀ ਕੀ ਹੁੰਦਾ ਕਿ ਹਰੇਕ ਕੰਟਰੀ ਦਾ, ਆਈ ਮੀਨ I have seen personal in my life as well. I have worked with ਮੇਰੀ, you know, personally various corporate world ਦੇ ਵਿੱਚ ਕਾਫੀ senior position ਦੇ ਵਿੱਚ ਮੈਂ ਕੰਮ ਵੀ ਕੀਤਾ ਹੈ. And when you interact with the people actually from South Asians to Southeast Asians to Africans to Europeans, you can see and you have to learn to respect that culture. ਕਿਉਂਕਿ ਬੰਦਾ ਚੇਂਜ ਨਹੀਂ ਹੋ ਸਕਦਾ ਇੰਨੀ ਛੇਤੀ. ਉਹ ਬੰਦੇ ਨੇ ਹੀ ਅਡਾਪਟ ਕਰਨਾ ਪੈਂਦਾ ਹੈ. ਸੋ ਐਮਪਲੋਇਰਸ ਉਸ ਪੁਆਇੰਟ ਆਫ ਵਿਊ ਤੋਂ ਦੇਖਦਾ ਹੈ, ਜਿਹੜਾ ਵੀ ਤੁਹਾਡਾ ਹਾਇਰਿੰਗ ਮੈਨੇਜਰ ਹੈ ਉਹ ਦੇਖਦਾ ਹੈ ਕਿ ਵੀ ਹਾਂ, ਦਿਸ ਪਰਸਨ ਇਜ਼ ਨਿਊ, ਇਜ਼ ਹੀ ਟੀਚੇਬਲ, ਇਜ਼ ਹੀ ਰੈਡੀ ਟੂ ਲਰਨ. ਇਸ ਬੰਦੇ ਦਾ ਐਟੀਟਿਊਡ ਹੈਗਾ ਲਰਨ ਕਰਨ ਦਾ. ਮੇਨ ਗੱਲ ਹੈ, ਭਾਵੇਂ ਤੁਸੀਂ ਡਿਫਰੈਂਟ ਵੀ ਹੈ ਪਰ ਤੁਸੀਂ ਇਹ ਪ੍ਰਭਾਵ ਦਿਓ ਕਿ ਮੈਂ ਲਰਨ ਕਰਨ ਵਾਸਤੇ ਓਪਨ ਹਾਂ ਜੀ. ਮਤਲਬ ਹਾਂ, ਇਹ ਨਾ ਸ਼ੋ ਹੋਵੇ ਕਿ ਵੀ ਮੇਰੇ ਵਿੱਚ ਉਹ ਇੱਕ ਹੰਕਾਰ ਜਾਂ ਈਗੋ ਵੀ ਮੇਰੀ ਤਾਂ ਇੰਨੀ ਵੱਡੀ ਐਜੂਕੇਸ਼ਨ ਹੈਗੀ ਆ, ਮੇਰਾ ਤਾਂ ਇੰਨਾ ਐਕਸਪੀਰੀਅੰਸ ਹੈਗਾ. ਦੋਸ ਥਿੰਗਸ, ਮੈਂ ਤਾਂ PhD ਕੀਤੀ ਸੀ ਇੰਡੀਆ ਤੋਂ ਜੀ ਜੀ ਜੀ, ਦੋਸ ਥਿੰਗਸ ਆਰ ਗੁੱਡ ਤੇ ਰਿਹਾ. ਬਿਲਕੁਲ, ਉਹ ਬਹੁਤ ਚੰਗੀ ਗੱਲ ਹੈ. ਤੁਹਾਡੇ ਤੁਸੀਂ ਉਹ ਕ੍ਰੈਡੈਂਸ਼ੀਅਲਸ ਐਕਵਾਇਰ ਕਰ ਲਿਆ, ਤੁਸੀਂ ਉਹ ਐਜੂਕੇਸ਼ਨ, ਤੁਸੀਂ ਉਹ ਨੌਲੇਜ ਲੈ ਲਈ ਆ, ਉਹ ਇਟਸ ਅ ਗੁੱਡ ਇਨ one way. But the most important thing is this, like, are you adaptable? Are you ready to work with the team? ਟੀਮ ਕਿਹੜੀ ਆ? ਉਹ ਸਿਰਫ ਪੰਜਾਬੀ ਨਹੀਂ ਆ ਜਾਂ ਸਾਰੇ ਇੰਡੀਅਨ ਨਹੀਂ ਆ, ਉਹ ਟੀਮ ਹੈਗੀ ਆ ਡਾਈਵਰਸ ਫਰਮ ਡਿਫਰੈਂਟ ਕੰਟਰੀਜ਼. ਆਰ ਯੂ ਏਬਲ ਟੂ ਲਿਸਨ ਟੂ ਦੈਟ ਪਰਸਨ ਐਕਚੁਅਲੀ? ਹੋ ਸਕਦਾ ਕਿ ਉਹਦੀ ਕਮਿਊਨੀਕੇਸ਼ਨ ਜਾਂ ਉਹਦੀ ਪ੍ਰੋਨਾਊਂਸੀਏਸ਼ਨ ਜਾਂ ਉਹਦਾ ਐਕਸੈਂਟ ਸਹੀ ਨਾ ਹੋਵੇ, but are you willing to listen and try to listen to that person and say ਕਿ ਵੀ ਬੰਦਾ ਕਹਿਣਾ ਕੀ ਚਾਹ ਰਿਹਾ? Am I able to connect? Because eventually ਮੈਂ ਕਿਸੇ ਜੇ ਕੰਪਨੀ ਲਈ ਕੰਮ ਕਰ ਰਿਹਾ ਆ, I have to solve the problem. I have to work with the team. Am I ready for this as well? We are not. Like, you know, majority of the problem comes actually is we are not. ਹੁਣ ਥੋੜਾ ਜਿਹਾ ਆਪਾਂ ਡੀਟੇਲ 'ਚ ਗੱਲ ਕਰੀਏ, ਕੁਝ ਜਿਹੜੀਆਂ ਗੱਲਾਂ ਨੇ ਜੀ ਸਾਡੇ ਬਿਹੇਵੀਅਰ ਦੀਆਂ, ਦਫ਼ਤਰ 'ਚ ਵਿਚਰਨਾ, ਦੂਸਰੇ ਆਪਣੇ ਜਿਹੜੇ ਕੋਲੀਗਸ ਨਾਲ ਸੰਬੰਧ, ਮੈਨੇਜਰ ਨਾਲ ਸੰਬੰਧ ਜੀ, ਅਤੇ ਉਹਨਾਂ 'ਚ ਜਿਹੜੀਆਂ ਅਸੀਂ ਕਾਮਨ ਗਲਤੀਆਂ ਕਰਦੇ ਹਾਂ, ਅਤੇ ਦਫ਼ਤਰਾਂ 'ਚ ਅਸੀਂ ਵਿਚਰਨਾ, ਜਿਹੜਾ ਖਾਣਾ ਪੀਣਾ ਸਾਰਾ ਕੁਛ, ਵਾਸ਼ਰੂਮ ਟੋਇਲਟ ਯੂਜ਼ ਕਰਨੇ ਜੀ, ਇਹ ਸਾਰੀਆਂ ਗੱਲਾਂ ਨੇ ਜੀ ਜੀ. ਜੇ ਤੁਸੀਂ ਆਪਣੇ ਐਕਸਪੀਰੀਅੰਸ 'ਚੋਂ ਇੱਕ ਇੱਕ ਕਰਕੇ ਸਾਰੀਆਂ ਦੱਸ ਸਕੋ. ਸ਼ੋਰ ਜੀ. ਯੂ ਨੋ, ਸਭ ਤੋਂ ਪਹਿਲੀ ਗੱਲ ਤਾਂ ਜੀ ਹੈ ਓਬਵੀਅਸਲੀ ਦੈਟ, ਯੂ ਨੋ, ਹਰੇਕ ਬੰਦੇ ਦੀ ਆਪਣਾ ਇੱਕ ਪਿਛੋਕੜ ਆ, ਮਤਲਬ ਜਿਸ ਹਿਸਾਬ ਦੇ ਨਾਲ ਆਇਆ ਉਹਦਾ ਫੂਡ ਹੈਬਿਟਸ ਵੀ ਅਲੱਗ ਹੁੰਦੀਆਂ. ਸੋ ਵੀ ਹੈਵ ਟੂ ਬੀ ਮਾਈਂਡਫੁਲ ਅਬਾਊਟ ਇਟ ਕਿ ਵੀ ਇਟਸ ਅ ਸ਼ੇਅਰਡ ਕਿਚਨ ਹੈ, ਤੁਸੀਂ ਜਿੱਥੇ ਆ ਕੇ ਫੂਡ ਨੂੰ ਗਰਮ ਕਰਨਾ ਹੈ. ਸੋ ਉਸ ਤੋਂ ਸਭ ਤੋਂ ਵੱਧ ਇਹੀ ਹੁੰਦਾ ਹੈ ਕਿ ਜਦੋਂ ਵੀ ਫੂਡ ਆਉਂਦਾ, there is smell actually that bothers some people as well. So not to take any of those foods actually that can bother someone else as well. ਇਹ ਸੋਚ ਉਦੋਂ ਹੀ ਆਉਂਦੀ ਹੈ ਨਾ ਜੀ, ਅਸੀਂ ਜਦੋਂ ਮੈਂ ਕਿਸੇ ਤੀਸਰੇ ਬੰਦੇ ਨੂੰ ਵੀ ਇੱਕ ਚੰਗਾ ਹਿਊਮਨ ਦੇ ਤੌਰ 'ਤੇ ਦੇਖ ਰਿਹਾ ਹਾਂ, ਤਾਂ ਮੈਨੂੰ ਲੱਗਾ ਕਿ ਮੇਰੇ ਕਿਸੇ ਬਿਹੇਵੀਅਰ ਨੂੰ ਕਿਸੇ ਨੂੰ ਦੁੱਖ ਨਾ ਹੋਵੇ. ਇਹ ਸੋਚ ਸਾਡੇ ਵਿੱਚ ਹੋਣੀ ਚਾਹੀਦੀ ਹੈ. ਹੌਲੀ ਹੌਲੀ ਕਈ ਵਾਰੀ ਡਿਵੈਲਪ ਹੁੰਦੀ ਹੈ. ਜਦੋਂ ਮੈਂ ਵੀ ਆਇਆ ਸੀਗਾ ਤਾਂ ਇਹ ਨਹੀਂ ਕਿ ਪਹਿਲੇ ਦਿਨ ਹੀ ਹੋ ਗਈ ਸੀਗੀ, ਉਹ ਗਲਤੀਆਂ ਕਰਕੇ ਸਿੱਖੀਆਂ. ਕੋਈ ਦੱਸਣ ਵਾਲਾ ਹੁੰਦਾ ਜਾਂ ਅਸੀਂ ਪਹਿਲਾਂ ਨੂੰ ਸਾਨੂੰ ਪਤਾ ਹੁੰਦਾ, then it would be lot easier to integrate ourselves actually. So you have to be part of that actually. ਸੈਕੰਡ ਚੀਜ਼ ਹੁੰਦੀ ਹੈ ਕਿ ਜੀ ਸਮਾਲ ਟਾਕਸ, ਯੂ ਨੋ, ਇਹ ਨਹੀਂ ਕਿ ਜਦੋਂ ਤੁਸੀਂ ਕਿਸੇ ਨੂੰ ਮਿਲ ਰਹੇ ਆ, ਸ਼ੇਕ ਹੈਂਡਸ ਐਕਚੁਅਲੀ, ਯੂ ਨੋ, ਲੁੱਕ ਇਨ ਟੂ ਦ ਆਈ ਕਾਂਟੈਕਟ. ਜਦੋਂ ਤੁਸੀਂ ਆਈ ਕਾਂਟੈਕਟ ਕਰਦੇ, ਯੂ ਜੈਨੂਅਨਲੀ ਟਰਾਈ ਟੂ ਕਨੈਕਟ ਵਿਦ ਦੈਟ ਪਰਸਨ. ਯੂ ਟਰਾਈ ਟੂ ਸੀ ਕਿ ਵੀ ਇਹ ਵੀ ਇਨਸਾਨ ਆ ਮੇਰੇ ਵਰਗਾ. ਡਜ਼ਨਟ ਮੈਟਰ ਉਹ ਬੰਦਾ ਡਾਇਰੈਕਟਰ ਆ ਜਾਂ ਮੈਨੇਜਰ ਆ. when you are interacting with, mostly Canadians, they keep their degrees and everything aside. When you are talking, role ਨਹੀਂ ਆਉਂਦਾ ਉਸ ਵੇਲੇ. ਉਹ ਐਜ਼ ਏ ਹਿਊਮਨ ਟੂ ਹਿਊਮਨ ਇੰਟਰੈਕਸ਼ਨ ਹੁੰਦਾ ਹੈ Canadian culture ਵਿੱਚ. That is what the expectation is. I could be a very junior person or could be an office administrator. Director could be somebody else. When they meet in the kitchen, they are same. And you have to be show confidence. You have to be respectful as well. Both parties actually. Small talks, for example, you know, you meet, say hello, hi, how are you, how's weather,
how was your flight, like these are small talks actually. ਉਹਨੂੰ lengthy conversation ਵਿੱਚ ਨਾ ਲੈ ਕੇ ਜਾਓ. Do not start ਅਗਲੇ ਦਾ ਕੰਮ ਰੋਕ ਦਿਓ ਤੁਸੀਂ ਤੇ ਅਗਲੇ ਨੂੰ ਖੜਾ ਛਡਾਉਣਾ ਮੁਸ਼ਕਿਲ ਹੋ ਜਾਏ ਵੀ ਹੁਣ ਖਤਮ ਹੀ ਨਹੀਂ ਕਰ ਰਿਹਾ. ਹਾਂਜੀ. So small talks is key. Find out those small talks. How's the weather? Like these are very general. ਇਹ ਹੁੰਦੇ ਆਈਸ ਬ੍ਰੇਕਰ ਜੀ. ਬੇਸ਼ੱਕ ਤੁਹਾਡਾ ਡਾਇਰੈਕਟਰ ਵੀ ਹੈ, hi how are you David? Don't say sir madam. The moment you use this actually ਤੁਸੀਂ ਆਪਣੇ ਬੈਰੀਅਰ ਪੈਦਾ ਕਰਨਾ ਸ਼ੁਰੂ ਕਰ ਜਾਂਦੇ ਆ. ਇਹ ਹੁਣ ਸਾਡੇ 'ਚ ਬਹੁਤ ਕਾਮਨ ਹੋ ਰਿਹਾ ਕਿਉਂਕਿ ਅਸੀਂ ਸਾਊਥ ਏਸ਼ੀਆ 'ਚੋਂ ਹੀ ਲੈ ਕੇ ਆ ਰਹੇ ਹਾਂ ਜੀ. ਕੈਨੇਡਾ 'ਚ ਤੇ ਹੁੰਦਾ ਨਹੀਂ ਸੀ ਇਹ ਸਰ ਮੈਡਮ ਵਾਲਾ ਕਲਚਰ. ਜੀ ਜੀ ਜੀ. ਅੱਛਾ ਇਹਦੇ ਵਿੱਚ ਇਹ ਵੀ ਹੁੰਦਾ ਜੀ ਫਰਦਰ ਠੀਕ ਹੈ ਤੁਸੀਂ ਹੌਲੀ ਹੌਲੀ ਸਿੱਖ ਲੈਂਦੇ ਆ ਕਿ ਨੋਬਡੀ ਸੇਇੰਗ ਸਰ ਮੈਡਮ ਐਂਡ ਆਲ ਦੈਟ ਇਵੈਂਚੁਅਲੀ ਯੂ ਸਟਾਪ ਸੇਇੰਗ ਇਟ ਐਕਚੁਅਲੀ ਬਟ ਬਾਈ ਦੈਟ ਟਾਈਮ ਯੂ ਆਪਣੀ ਆਪ ਦੀ ਤੁਸੀਂ ਨਾ ਇੱਕ ਪੋਰਟਰੇਟ ਬਣਾਉਣਾ ਸ਼ੁਰੂ ਕਰ ਦਿੰਦੇ ਆ. ਬਾਕੀ ਜਿਹੜੇ EMPLOYEES ਆ ਤੁਹਾਨੂੰ ਇੱਕ ਤਰ੍ਹਾਂ ਦੇ ਜੱਜ ਕਰਨ ਲੱਗ ਪੈਂਦੇ ਆ. ਸੋ ਦੈਟਸ ਨਾਟ ਨਾਈਸ ਐਜ਼ ਵੈਲ. ਦੈਨ ਯੂ ਹੈਵ ਟੂ ਰੀਅਲੀ ਬ੍ਰੇਕ ਦੈਟ ਕਿ ਵੀ ਨਹੀਂ ਜੀ ਮੈਂ ਤੋਂ ਗਲਤੀ ਹੋ ਗਈ ਜਾਂ ਵਟਐਵਰ ਦੈਟ ਇਟ ਇਜ਼ ਗਾਈਸ. ਕਈ ਵਾਰੀ ਇਹ ਵੀ ਹੁੰਦਾ ਹੈ ਜੀ usually Canadians are like when we say Canadians ਜਿਹੜਾ ਵੀ ਬੰਦਾ ਇੱਥੇ ਆ ਗਿਆ ਸਾਰੇ ਅਸੀਂ ਕੈਨੇਡੀਅਨ ਹੀ ਆ ਪਰ ਇੱਕ ਆਪਣਾ ਇੱਕ ਕਾਮਨ ਲਾਈਫ ਸਟਾਈਲ ਅਸੀਂ ਬਣਾਉਂਦੇ ਆ. ਅਸੀਂ ਕਿੱਥੇ ਮਿਲਦੇ ਹਾਂ ਅਸੀਂ ਆਪਣੇ ਘਰ ਦੇ ਵਿੱਚ ਆਪਣੀ ਇੰਡੀਵਿਜੂਅਲਿਟੀ ਆ ਸਾਡਾ ਇੱਕ ਆਪਣਾ ਤਰੀਕਾ ਹੈ ਲਾਈਫ ਸਟਾਈਲ ਦਾ which is perfectly fine. ਜਦੋਂ ਅਸੀਂ ਕਿਸੇ ਵੀ ਵਰਕ ਪਲੇਸ 'ਤੇ ਜਾ ਰਹੇ ਹਾਂ we are common. we are Canadian actually. Generally speaking Canadian ਇਹ ਜਾਂ ਤਾਂ ਮੈਨੂੰ ਲੱਗਦਾ ਨਾ ਜੀ ਮੇਰਾ ਪਰਸਨਲ ਐਕਸਪੀਰੀਅੰਸ ਹੈ ਕਿ ਇਹ ਇੱਥੇ ਹਵਾ ਦੇ ਵਿੱਚ ਹੀ ਆ. Canadians are not direct. They try to give you a compliment first and then they will give you a feedback. So direct ਨਹੀਂ ਹੁੰਦਾ. ਉਹਨਾਂ ਨੇ ਜੇ ਤੁਹਾਨੂੰ ਕੁਝ ਤੁਹਾਡੀ ਗਲਤੀ ਜਾਂ ਤੁਹਾਨੂੰ ਫੀਡਬੈਕ ਵੀ ਦੇਣੀ ਨਾ ਉਹਨਾਂ ਨੇ ਤੁਹਾਨੂੰ ਸੈਂਡਵਿਚ ਬਣਾ ਕੇ ਵੀ ਦੇਣੀ ਆ. ਕੰਪਲੀਮੈਂਟ ਉੱਪਰ ਥੱਲੇ ਕੌਨਫੀਡੈਂਟ ਤਾਂ ਫੀਡਬੈਕ ਵਿੱਚ ਹੁੰਦੀ ਹੈ. Right? So that is also a Canadian culture or Canadian way of saying thing actually. ਅੱਛਾ ਇਹਦਾ ਰੀਜ਼ਨ ਕੀ ਆ? Because they want to be respectful. ਤੁਹਾਨੂੰ ਮਤਲਬ ਬੁਰਾ ਨਾ ਲੱਗੇ ਤੁਹਾਨੂੰ ਹਰਟ ਨਹੀਂ ਕਰਨਾ ਚਾਹੁੰਦੇ. ਕਿਉਂਕਿ ਹਾਂ ਉਹ ਹਰਟ ਨਹੀਂ ਹੋਣਾ ਚਾਹੀਦਾ ਕਿਉਂਕਿ ਉਹ ਤੁਹਾਨੂੰ ਇਨਸਾਨ ਸਮਝਦੇ ਆ. ਉਹ ਤੁਹਾਨੂੰ ਆਪਣੇ ਤੋਂ ਥੱਲੇ ਨਹੀਂ ਸਮਝਦੇ. ਸਾਰੇ ਆਪਣੇ ਨੂੰ ਬਰਾਬਰ ਸਮਝਦੇ ਆ ਕਿ ਵੀ ਇਹ ਬੰਦੇ ਨੂੰ ਮੈਂ ਕਹੂੰਗਾ ਤਾਂ ਯਾ ਇਸ ਬੰਦੇ ਨੂੰ ਤਾਂ ਮੇਰੇ ਤੋਂ ਵੀ ਕਈ ਚੀਜ਼ਾਂ ਪਤਾ. ਮੈਂ ਤਾਂ ਕਹੂੰਗਾ ਇਹ ਗੁੱਡ ਮੈਨੇਜਮੈਂਟ ਸਕਿੱਲ ਵੀ ਹੈ ਨਾ. ਤੁਸੀਂ ਬੰਦੇ ਨੂੰ ਐਨਕਰੇਜ ਕਰਨਾ ਚਾਹੁੰਦੇ ਹੋ ਪੋਜ਼ਿਟਿਵ ਤਰੀਕੇ ਨਾਲ ਫੀਡਬੈਕ ਦੇ ਕੇ. ਜੀ ਜੀ ਜੀ. ਪਰ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਆ ਇਨ ਮਾਈ ਪਰਸਨਲ ਐਕਸਪੀਰੀਅੰਸ ਇਸ ਤਰ੍ਹਾਂ ਵੀ ਹੋਇਆ ਕਿ ਤੁਸੀਂ ਕੰਪਲੀਮੈਂਟ ਤੇ ਕੰਪਲੀਮੈਂਟ ਦੇ ਰਹੇ ਹੋ ਫੀਡਬੈਕ ਦੇ ਅਗਲੇ ਨੂੰ ਨਹੀਂ ਸਮਝ ਆ ਰਹੀ ਹੈ ਨਾ ਤਾਂ 2 ਮਹੀਨੇ ਬਾਅਦ ਆ ਕੇ ਕਹਿੰਦਾ ਕਿ ਬਈ ਮੇਰੀ ਤਾਂ ਬੜੀ ਬੱਲੇ ਬੱਲੇ ਆ ਜੀ ਕੰਮ ਤੇ ਉੱਤੇ ਮੇਰੀ ਤਾਂ ਬੌਸ ਨੇ ਮੈਨੂੰ ਕੰਪਲੀਮੈਂਟ ਹੀ ਬੜਿਆ ਮੈਂ ਤਾਂ ਬੜਾ ਜ਼ਬਰਦਸਤ ਵਰਕ ਫੋਰਸ ਹੈ. 2 ਮਹੀਨੇ ਜਾ ਕੇ ਆਉਂਦਾ ਕਿ ਬਈ ਬੌਸ ਹੁਣ ਆਈ ਨੀਡ ਅ ਰੇਸ ਬਿਕਾਜ਼ ਆਈ ਐਮ ਸੱਚ ਅ ਗੁੱਡ ਪਰਸਨ. ਤੇ ਇਹ ਮਤਲਬ ਚੀਜ਼ਾਂ ਬਹੁਤ ਨੇ ਮਤਲਬ ਜਿਵੇਂ ਇੱਕ ਇੱਥੇ ਇਹ ਵੀ ਕਨਫਿਊਜ਼ਨ ਰਹਿੰਦਾ ਫਸਟ ਨੇਮ ਲਾਸਟ ਨੇਮ. ਹਾਂਜੀ ਹਾਂਜੀ ਸਾਡੇ ਕਲਚਰ ਦੇ ਵਿੱਚ ਹਾਂਜੀ ਹਾਂਜੀ ਉਲਟ ਹੈ ਚੀਜ਼ ਇਹ ਵੀ. Yeah, call with the first name of the person actually, not with the Mr. this and Mr. that actually. That is how it should be actually. This is another ਇੱਥੇ ਦਾ ਕਲਚਰ ਹੈਗਾ. ਸੋ ਵੀ ਨੀਡ ਟੂ ਅਡੋਪਟ ਦੀਸ ਥਿੰਗਸ ਐਕਚੁਅਲੀ. ਅਸੀਂ ਆਪਣੇ ਹਿਸਾਬ ਦੇ ਨਾਲ ਜਿਹੜੀ ਮੇਨ ਸਟਰੀਮ ਹੈਗੀ ਅਸੀਂ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਨਾ ਕਰੀਏ. ਉਹੀ ਗੱਲ ਹੈ ਨਾ ਜਦੋਂ ਮੈਂ ਇੰਡੀਆ 'ਚੋਂ ਆਇਆ ਤਾਂ ਮੈਂ ਕੈਨੇਡਾ ਨੂੰ ਇੰਡੀਆ ਨਾ ਬਣਾਵਾਂ ਬਲਕਿ ਮੈਂ ਇਹਨਾਂ ਦੇ ਵਿੱਚ ਸਮਰਜ ਹੋ ਜਾਵਾਂ. ਔਰ ਵੈਸੇ ਵੀ ਇਹ ਰਿਸਪੈਕਟਫੁਲ ਹੈ ਨਾ ਜੀ ਕਿਉਂਕਿ ਅਸੀਂ ਜਦੋਂ ਆਏ ਕਿਸੇ ਮੁਲਕ ਨੂੰ ਅਡੋਪਟ ਕੀਤਾ ਤੇ ਉਹਨੂੰ ਰਿਸਪੈਕਟ ਦੇਣਾ ਉੱਥੋਂ ਦੇ ਕਲਚਰ ਨੂੰ ਇਹ ਤਾਂ ਪਹਿਲਾ ਕੰਮ ਹੋਣਾ ਚਾਹੀਦਾ. ਬਿਲਕੁਲ ਬਿਲਕੁਲ. ਇਹ ਕਿ ਵੀ ਹੌਲੀ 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 ਸਾਡਾ ਵੀ ਵਿੱਚ ਯੋਗਦਾਨ ਹੁੰਦਾ. ਐਂਡ ਤੁਹਾਡੇ ਜਿਹੜੇ ਡਿਸਕਸ਼ਨ ਪੁਆਇੰਟਸ ਵੀ ਹੈ ਜੀ ਐਜ਼ ਆਈ ਸੈਡ ਕਿ ਸਮਾਲ ਟਾਕਸ ਹੋਣੀਆਂ ਚਾਹੀਦੀਆਂ. ਡੂ ਨਾਟ ਹੈਵ ਅ ਬਿਗਰ ਟਾਕਸ ਐਕਚੁਅਲੀ. ਤੁਹਾਡੇ ਜਿਹੜੇ ਟੋਪਿਕਸ ਹੈ ਸ਼ੁੱਡ ਨਾਟ ਬੀ ਪੋਲੀਟੀਕਲ ਐਂਡ ਆਲ ਦੈਟ ਉਸ ਚੀਜ਼ਾਂ ਨੂੰ ਤੁਸੀਂ ਕਿਉਂਕਿ ਇਹ ਜਿਹੜੇ ਟੋਪਿਕਸ ਹੈ ਜੀ ਇਹ ਕਨਫਲਿਕਟ ਪੈਦਾ ਕਰਦੇ ਆ. ਸੋ ਇਸ ਤਰ੍ਹਾਂ ਦੇ ਟੋਪਿਕ ਜਿਹੜੇ ਦੂਸਰਿਆਂ ਨਾਲ ਤੁਹਾਡਾ ਸੰਬੰਧ ਖਰਾਬ ਕਰਨ ਜੀ ਕਿਸੇ ਨੂੰ ਹਰਟ ਕਰ ਸਕਦੇ ਨੇ. ਪੋਲੀਟੀਕਲੀ ਸੈਂਸਿਟਿਵ ਟੋਪਿਕ ਕਿਸੇ ਦੀ ਰੇਸ ਨੂੰ ਰਿਲੀਜੀਅਸ ਹੋਏ ਰਿਲੀਜਨ ਨੂੰ ਕਿਸੇ ਦੇ ਕਲਚਰ ਨੂੰ ਕਿਸੇ ਦੀ ਲਾਈਫ ਸਟਾਈਲ ਹੈਗੀ ਆ ਦੇ ਹੈਵ ਦੇਅਰ ਓਨ ਰਿਚਨੈਸ ਟੂ ਇਟ ਐਕਚੁਅਲੀ. ਇਹ ਤਾਂ ਮੇਰੇ ਖਿਆਲ ਦੇ ਵਿੱਚ ਸਪੈਸ਼ਲੀ ਜਿਹੜੇ ਆਪਾਂ ਇੰਡੀਆ ਤੋਂ ਆਉਂਦੇ ਹਾਂ ਸਾਨੂੰ ਤਾਂ ਸਮਝ ਕੇ ਜ਼ਿਆਦਾ ਇਸ ਚੀਜ਼ ਨੂੰ ਕਰਨਾ ਚਾਹੀਦਾ ਬਿਕਾਜ਼ ਇੰਡੀਆ ਇਟਸੈਲਫ ਇਜ਼ ਏ ਵੈਰੀ ਡਾਈਵਰਸ ਮਲਟੀਕਲਚਰਿਜ਼ਮ ਕੰਟਰੀ ਹੈਗੀ. ਇੱਕ ਤਾਂ ਮੇਰੇ ਕੋਲ ਫੋਟੋ ਹੈ ਕਿਸੇ ਦੀ ਕਿਸੇ ਨੇ ਭੇਜੀ ਹੈ ਕਿ ਵਰਕ ਪਲੇਸ ਕਲਚਰ ਦੀ ਕਿਹੜੀ ਗੱਲ ਕਰ ਰਹੇ ਹੋ. ਇੱਕ ਤਾਂ ਫੋਟੋ ਭੇਜੀ ਹੈ ਕਿ ਇੱਕ ਆਫਿਸ ਦੇ 'ਚ ਵਾਸ਼ਰੂਮ ਦਾ ਕੀ ਹਾਲ ਕੀਤਾ ਗਿਆ ਜੀ. ਇਹ ਵੀ ਇੱਕ ਵੱਡਾ ਇਸ਼ੂ ਹੈ. ਬਿਲਕੁਲ ਬਿਲਕੁਲ ਜੀ. ਦਿਸ ਇਜ਼ ਵੈਰੀ ਟਰੂ. ਐਂਡ ਨਾਟ ਓਨਲੀ ਦੈਟ ਜੀ ਵਾਸ਼ਰੂਮ ਦੇ ਵਿੱਚ ਤਾਂ ਬੜੀ ਬੁਰੀ ਹਾਲਤ ਹੁੰਦੀ ਹੈ ਕਿਉਂਕਿ ਆਈ ਡੋਂਟ ਨੋ ਵੈਦਰ ਵੀ ਆਰ ਰੀਅਲੀ ਨਾਟ ਮਾਈਂਡਫੁਲ ਅਬਾਊਟ ਇਟ ਕਿਉਂਕਿ ਸਾਨੂੰ ਨਹੀਂ ਜਾਂ ਸਾਡੀ ਸੋਚ ਵਿੱਚ ਨਹੀਂ ਹੁੰਦਾ ਕਿ ਵੀ ਸਾਡੇ ਤੋਂ ਬਾਅਦ ਵੀ ਕਿਸੇ ਨੇ ਫੈਸਿਲਿਟੀ ਯੂਜ਼ ਕਰਨੀ ਹੈ. ਸੋ ਦ ਵਰਕ ਪਲੇਸ ਕਲਚਰ ਤਾਂ ਇਹ ਕਹਿੰਦਾ ਕਿ
you know, when you take any common resource of a company's property, leave it the way it was before. ਬੇਸ਼ੱਕ ਉਹ ਵਾਸ਼ਰੂਮ ਹੋਵੇ, ਬੇਸ਼ੱਕ ਉਹ ਟੋਇਲਟ ਸੀਟ ਹੋਵੇ, ਬੇਸ਼ੱਕ ਤੁਹਾਡਾ ਕਿਚਨ ਦਾ ਟੇਬਲ ਹੋਵੇ ਜਿੱਥੇ ਤੁਸੀਂ ਫੂਡ ਕਰਦੇ ਆ, ਬੇਸ਼ੱਕ ਜਿੱਥੇ ਤੁਸੀਂ ਸਿੰਕ ਤੁਹਾਡੇ ਕਿਚਨ ਦੇ ਵਿੱਚ ਕਈਆਂ ਵਿੱਚ ਹੁੰਦਾ ਆ। ਐਂਡ ਨਾਟ ਓਨਲੀ ਦੈਟ, ਜੇ ਅਸੀਂ ਉਹਨੂੰ ਇਨਫੈਕਟ ਚਲੋ ਜੇ ਤੁਸੀਂ ਲਿਆ ਤਾਂ ਜੇ ਉਹ ਕਿਸੇ ਮੇਰੇ ਤੋਂ ਪਹਿਲਾਂ ਜੇ ਕਿਸੇ ਕਲੀਗ ਨੇ ਮੇਰੇ ਬੰਦੇ ਨੇ ਜੇ ਕਿਸੇ ਤਰੀਕੇ ਨਾਲ ਉਹਨੂੰ ਖਰਾਬ ਵੀ ਮਤਲਬ ਨਹੀਂ ਸਾਫ਼ ਪ੍ਰੋਪਰਲੀ ਕੀਤਾ ਤਾਂ ਤੁਸੀਂ ਕਰ ਦਿਓ। Be open and be respectful ਕਿ ਚਲੋ ਅਗਲਾ ਭੁੱਲ ਗਿਆ। Then you will gain the respect and the connectivity that individual forever. It just hardly takes that actually. ਇਹ ਨਾ ਹੋਵੇ ਕਿ ਵੀ ਲੈ ਜੀ ਅਗਲੇ ਦਾ ਗੰਦ ਪਾਤਾ ਮੈਂ ਅਗਲੇ ਦਾ ਕਿਉਂ ਸਾਫ਼ ਕਰਾਂ। That's how the teamwork starts. ਕਿਉਂਕਿ ਅਸੀਂ ਕੈਨੇਡੀਅਨ ਵਰਕਪਲੇਸ ਕਲਚਰ ਦੀ ਗੱਲ ਕਰਦੇ ਹਾਂ ਕਿਉਂਕਿ that is a common platform ਜਿੱਥੇ ਅਸੀਂ common cause ਦੇ ਲਈ ਇਕੱਠੇ ਮਿਲ ਕੇ ਕੰਪਨੀ ਲਈ ਕੰਮ ਕਰ ਰਹੇ ਹਾਂ। ਨਾਲ ਜੇ ਇੱਕ ਦੋ ਵਾਰ ਤੁਸੀਂ ਕਰੋਗੇ ਹੋ ਸਕਦਾ ਅਗਲੇ ਨੂੰ ਸ਼ਰਮ ਆਈ ਜਾਏ। It does makes a big difference actually. So this is very very important actually ਕਿ ਵੀ ਜਦੋਂ ਵੀ ਅਸੀਂ ਇਸ ਚੀਜ਼ ਨੂੰ ਇਹ ਨਾ ਕਹੋ ਕਿ ਵੀ ਮੈਂ ਜਿੱਦਾਂ ਤੁਹਾਨੂੰ ਕਹਿ ਕੇ ਹਟਿਆ ਕਿ ਵੀ ਜਿਸ ਹਾਲਤ ਵਿੱਚ ਲਿਆ ਉਸ ਹਾਲਤ ਵਿੱਚ ਛੱਡ ਕੇ ਦੇ ਦਿਓ। No, try to improve that actually. ਤਦੇ ਤੁਸੀਂ ਉਸ ਚੀਜ਼ ਨੂੰ ਅਗਲੇ ਬੰਦੇ ਨੂੰ ਵੀ ਸਮਝਾ ਸਕੋਗੇ ਕਿ ਤੁਸੀਂ you know what you are and how different you are. ਅੱਛਾ, ਤੁਸੀਂ ਆਪਾਂ ਗੱਲ ਕਰ ਰਹੇ ਸੀ ਕਿ ਜਿਹੜਾ ਇਹ ਸਰ ਮੈਡਮ ਵਾਲਾ ਕਲਚਰ ਹੈ ਇਹ ਮੈਂ ਕਹੂੰਗਾ ਨਾਰਥ ਅਮਰੀਕਨ ਕਲਚਰ ਨਹੀਂ, ਇਕੱਲਾ ਕੈਨੇਡੀਅਨ ਨਾਲ ਗੱਲ ਕਰੀਏ ਨਾਰਥ ਅਮਰੀਕਨ ਕਲਚਰ ਇਹ ਨਹੀਂ ਹੈ। ਅਤੇ ਸ਼ਾਇਦ ਉਹਦੇ 'ਚੋਂ ਹੀ ਸਵਾਲ ਪੁੱਛ ਰਹੇ ਨੇ ਅਵਤਾਰ ਸਿੰਘ ਵੀ ਜੀ ਸਕੂਲ ਦਾ ਜਿਹੜਾ ਪ੍ਰਿੰਸੀਪਲ ਹੈ ਉਹਨੂੰ ਫਿਰ ਕਿਵੇਂ ਐਡਰੈਸ ਕਰੀਏ? If you want to give somebody a very respect, then use Mr., Miss, you know, like these, but call it with the person's name actually. Just by calling a name is not disrespectful, first of all. You know, respectful only hai ki tusi how your attitude towards that person actually is, right? And so like sir, madam, definitely, you know, paint a different perspective actually. Tusi agle naal contact establish karo na ki bhi main, you know, Mr. such and such, Mr. add kar do. So that's how it should be actually, rather than having a sir and madam. ਮੈਸੇजेस ਵੀ ਮੈਂ ਦੇਖ ਰਿਹਾ ਸੀ ਕੁਛ ਆ ਰਹੇ ਸੀਗੇ ਅੱਜ ਕੱਲ੍ਹ। ਕਹਿੰਦੇ ਜੀ ਕਸਟਮਰ ਨੂੰ ਵੀ ਰਿਸਪੈਕਟ ਬਹੁਤ ਘੱਟ ਮਿਲਦੀ ਹੈ। ਐਗਜ਼ਾਮਪਲ ਦੇ ਤੌਰ 'ਤੇ ਟਿਮ ਹਾਰਟਨ ਜਾ ਕੇ ਦੇਖ ਲਓ। I think this is a more of a training issues. ਇਹ ਜਿੰਨਾ ਜ਼ਿਆਦਾ ਮੈਂ ਕਹਿੰਦਾ ਕਿਸੇ EMPLOYEE ਦੀ ਗਲਤੀ ਆ ਉਹ ਤੋਂ ਜ਼ਿਆਦਾ ਉਸ EMPLOYER ਦੀ ਵੀ ਗਲਤੀ ਆ। ਜੇ ਤੁਸੀਂ ਕਿਸੇ ਨੂੰ ਹਾਇਰ ਕਰ ਰਹੇ ਆ trained them actually. You know, ਹੋ ਸਕਦਾ ਕਿ because we know that in Canada ਦੇ ਵਿੱਚ there is a lot of immigrants they come and ਜੇ ਅਸੀਂ ਉਹਨਾਂ ਨੂੰ ਹਾਇਰ ਕਰ ਲਿਆ ਆ that means it's the fault of the organization actually as well. And secondly, ਜਿਹੜੇ employees ਆ they have to be understand ਕਿ ਵੀ ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਆ। ਸਮਟਾਈਮਸ ਮੈਂ ਜੇ ਕੰਮ ਕਿਤੇ ਕਰ ਰਿਹਾ ਆ ਤਾਂ ਮੇਰੇ ਕੋਲ ਹੋ ਸਕਦਾ ਕਿ ਡਿਗਰੀਆਂ ਹੋਣ, ਮੇਰੇ ਕੋਲ ਹੋ ਸਕਦਾ ਐਕਸਪੀਰੀਅੰਸ ਹੋਵੇ ਉਸ ਫੀਲਡ ਦਾ, ਪਰ ਮੈਂ ਜਦੋਂ ਇੱਥੇ ਆਇਆ ਨਵਾਂ ਹੈਗਾ ਤਾਂ ਆਈ ਮੇ ਹੈਵ ਟੂ ਅਰਨ ਏ ਕੈਨੇਡੀਅਨ ਐਕਸਪੀਰੀਅੰਸ। ਕੈਨੇਡੀਅਨ ਐਕਸਪੀਰੀਅੰਸ ਇੱਦਾਂ ਹੀ ਅਰਨ ਹੁੰਦਾ ਕਿ ਜਦੋਂ ਤੁਸੀਂ ਕੋਈ ਔਰ ਜੋਬਸ ਕਰਦੇ ਆ ਜਾਂ ਤੁਸੀਂ ਇਸ ਤਰ੍ਹਾਂ ਦੀ ਜੋਬ ਕਰਦੇ ਆ, ਫੋਰ ਐਗਜ਼ਾਮਪਲ ਯੂ ਵਰਕਿੰਗ ਫॉर ਅ ਕਾਫੀ ਸ਼ਾਪ ਔਰ ਯੂ ਸਮਥਿੰਗ ਸਮਵੇਅਰ, ਯੂ ਲਰਨਿੰਗ ਟੂ ਇੰਟਰੈਕਟ ਵਿਦ ਦ ਕਸਟਮਰ, ਯੂ ਲਰਨਿੰਗ ਦੀ ਕੈਨੇਡੀਅਨ ਵੇ ਆਫ ਵਰਕਿੰਗ। That is the Canadian experience actually. ਅੱਛਾ, ਇੱਕ ਮੈਸੇਜ ਹੈ ਜੀ 1554 ਵਾਲਿਆਂ ਦਾ। ਇਹ ਕਹਿੰਦੇ ਜੀ ਗੋਰੇ ਵੀ ਘੱਟ ਗੰਦ ਨਹੀਂ ਪਾਉਂਦੇ। ਮੇਰਾ ਖਿਆਲ ਹੈ ਕੋਈ ਗੋਰੇ ਨਾਨ ਗੋਰੇ ਦਾ ਇਸ਼ੂ ਨਹੀਂ ਹੈ, ਇਹ ਤੇ ਆਪਣੇ ਵਰਕਪਲੇਸ ਕਲਚਰ ਦੀ ਗੱਲ ਹੈ। ਨਹੀਂ ਜੀ, ਦਿਸ ਇਜ਼ ਕਾਮਨ, ਯੂ ਨੋ ਆਪਾਂ ਕੋਈ ਇੱਕ ਕਮਿਊਨਿਟੀ ਨੂੰ ਨਹੀਂ ਆਪਾਂ ਕਹਿ ਰਹੇ ਹਾਂ। ਕਈ ਵਾਰੀ ਸਾਨੂੰ ਆਪਣੀਆਂ ਕਮੀਆਂ ਪਹਿਲਾਂ ਦੱਸ ਪੈਂਦੀਆਂ, ਦੂਸਰਿਆਂ ਨਹੀਂ, ਕਿਉਂਕਿ ਅਸੀਂ ਕਦੀ ਨਹੀਂ ਵਿਚਰਦੇ, ਪਰ ਅਸੀਂ ਉਹਦੇ ਹਿਸਾਬ ਦੇ ਨਾਲ ਗੱਲ ਕਰ ਰਹੇ ਹਾਂ ਕਿ ਮਤਲਬ it's common for everybody. It's not just one ਕਿ ਅਸੀਂ ਪਾਉਂਦੇ ਹਾਂ, they also do the same thing, you know, and this is common. ਪਰ majority of the time you will see ਕਿ ਜਿੱਥੇ ਅਸੀਂ ਇੱਕ particular community ਜ਼ਿਆਦਾ ਕਰਨ ਲੱਗ ਪੈਂਦੀ ਆ, that is becoming a noticeable as well. So ਖਾਸ ਕਰਕੇ ਕੈਨੇਡਾ 'ਚ ਇਸ ਕਰਕੇ ਜ਼ਰੂਰੀ ਹੈ ਵੀ ਡਿਫਰੈਂਟ ਕਮਿਊਨਿਟੀ ਦੇ ਲੋਕ ਇਕੱਠੇ ਕੰਮ ਕਰਦੇ। ਜੀ ਤੇ ਇੱਥੇ ਇਸ ਕਰਕੇ ਸਾਨੂੰ and it becomes very important as well ਕਿ ਨਾ ਇਹ ਚੈਲੰਜਿੰਗ ਇੰਨਾ ਈਜ਼ੀ ਵੀ ਨਹੀਂ ਆ। ਆਪਾਂ ਕਹਿ ਰਹੇ ਕਿ ਕੈਨੇਡਾ, ਜਿੱਦਾਂ ਪਹਿਲਾਂ ਵੀ ਆਪਾਂ ਗੱਲ ਕਰ ਰਹੇ ਸੀ, ਕੈਨੇਡਾ is, you know, inviting lot of immigrants from all over the world. It is a challenge. ਮਤਲਬ ਇੰਡੀਆ ਵਰਗੇ ਮੁਲਕ ਵਿੱਚ ਦੇਖੋ ਸਭ ਕੁਛ, ਕਈ ਚੀਜ਼ਾਂ ਕਾਮਨ ਹੁੰਦੇ ਵੀ ਕਿੰਨੀਆਂ ਪ੍ਰੋਬਲਮਸ ਹੋ ਰਹੀਆਂ ਜਸਟ ਇਕੱਠੇ ਰੱਖਣਾ, ਹਰੇਕ ਦੀ ਚੀਜ਼ਾਂ ਨੂੰ ਰਿਸਪੈਕਟਫੁਲੀ ਮੈਨੇਜ ਕਰਨਾ। ਸੋ ਓਬਵੀਅਸਲੀ ਇਨ ਕੈਨੇਡਾ ਇਜ਼ ਵੈਰੀ ਇੰਪੋਰਟੈਂਟ। ਇਹਦਾ ਨਾਂ ਅਸੀਂ ਕਈ ਵਾਰੀ ਸੌਫਟ ਸਕਿੱਲ ਵੀ ਕਹਿ ਦਿੰਦੇ ਹਾਂ। ਸ਼ਮੀਲ ਜੀ, ਪਹਿਲਾਂ ਅਸੀਂ ਇੱਕ ਦੋ ਵਾਰੀ ਗੱਲ ਕੀਤੀ ਸੀਗੀ ਕਿ ਯੂ ਨੋ ਯੂ ਹਾਇਰ ਫॉर ਯੋਰ
your technical skills and your fire for your soft skills. Because you don't come into this picture as well. And ਇੱਥੇ ਇਹ ਵੀ ਚੀਜ਼ ਹੁੰਦੀ ਹੈ ਕਿ they respect their time. ਇਹ ਨਹੀਂ ਕਿ certain things that ਮੈਂ ਆਪਣੇ personal experience ਨਾਲ expect ਕਰਾਂ ਕਿ I don't expect, or when I was working, ਕਿ Canadian workplace ਵਿੱਚ employers are not expecting ਕਿ ਤੁਸੀਂ ਅਗਲੇ ਨੂੰ ਜੇ 9 ਵਜੇ ਆ have to be very punctual. Punctuality ਇੱਥੇ important ਆ. You have to be at work at sharp 9 o'clock and then you leave at ਅੱਛਾ ਜਦੋਂ ਕੰਮ ਤੇ ਹੈਗੇ ਆ then be focused on the work. That's what their employers are expecting actually. Employers are not expecting ਕਿ ਤੁਸੀਂ employers ਨੂੰ email ਬਾਅਦ ਵਿੱਚ ਭੇਜੋ. No. ਜੇ weekend ਹੈਗਾ that's your personal. So work life balance is also very very important, and Canadian workplace culture identify and they respect this as well. ਕਿ ਜੇ ਤੂੰ weekend ਹੈਗਾ that's your work, your personal time actually. They don't expect you to. ਪਰ ਮੇਰਾ ਖਿਆਲ ਹੈ ਜਿਹੜੀਆਂ ਗੱਲਾਂ ਨੇ ਕੋਈ ਇਹੀ ਨਹੀਂ ਕਿ ਵੀ ਜਿੱਥੇ ਤੁਸੀਂ ਇਹੋ ਜਿਹੇ ਆਫਿਸ 'ਚ ਕੰਮ ਕਰਨਾ ਜਿੱਥੇ ਜਿਹੜੀਆਂ ਮੇਨ ਸਟਰੀਮ ਕਾਰਪੋਰੇਸ਼ਨ ਨੇ, ਜਿੱਥੇ ਦੂਜੀਆਂ ਕਮਿਊਨਿਟੀ ਦੇ ਲੋਕ ਜ਼ਿਆਦਾ ਨੇ, ਉੱਥੇ ਵਾਸਤੇ ਹੈ। ਜਿੱਥੇ ਪਿਓਰਲੀ ਸਾਡੇ 100% ਸਾਡੇ ਆਪਣੇ ਆਫਿਸਿਸ ਨੇ, ਬਿਲਕੁਲ ਉੱਥੇ ਵੀ ਤੇ ਉਨੀ ਇੰਪੋਰਟੈਂਟ ਹੈ ਵੀ ਅਸੀਂ ਵੀ ਤਾਂ ਕੈਨੇਡੀਅਨ ਆ ਨਾ ਜੀ। ਇਟਸ ਅ ਕੈਨੇਡੀਅਨ ਵਰਕ ਪਲੇਸ। ਦ ਕਾਮਨ ਥਿੰਗ ਇਜ਼ ਕੈਨੇਡੀਅਨ ਵਰਕ ਪਲੇਸ, ਰਾਈਟ? ਡਜ਼ਨਟ ਮੈਟਰ ਵੈਦਰ ਇੰਡੀਅਨ ਚਾਈਨੀਜ਼ ਜੋ ਹੋਣ ਔਰ ਕਾਮਨ ਹੋਣ। ਐਂਡ ਇਨ ਫੈਕਟ ਕਈ ਵਾਰੀ ਇਹ ਚੀਜ਼ਾਂ ਜ਼ਿਆਦਾ ਨੋਟਿਸੇਬਲ ਹੋ ਜਾਂਦੀਆਂ ਆ। ਆਈ ਟੈਲ ਯੂ ਪਰਸਨਲ ਇਨ ਮਾਈ ਐਕਸਪੀਰੀਅੰਸ ਐਕਚੁਅਲੀ ਸਾਡੇ ਕਾਲਜ ਦੇ ਵਿੱਚ ਵੀ ਹੈਵ ਡਿਫਰੈਂਟ ਰੇਸ ਡਿਫਰੈਂਟ ਕਮਿਊਨਿਟੀਜ਼ ਤੋਂ ਇੰਪਲੋਈਜ਼ ਕੰਮ ਕਰਦੇ ਆ। And obviously because we are dominated here in Peel region actually ਤਾਂ ਸਾਡੇ ਜਿਹੜੇ number of employees ਜ਼ਿਆਦਾ South Asian ਜ਼ਿਆਦਾ ਆ। ਤੇ ਜਿਹੜੇ ਦੂਸਰੀ ਕਮਿਊਨਿਟੀ ਆ ਆਪਾਂ ਸੱਚ ਕਈ ਵਾਰੀ ਗੋਰੇ ਕਹਿ ਦਿੰਦੇ ਆ, they tell me Cam it's a discrimination. They tell ਕਿ ਤੁਸੀਂ ਜਦੋਂ ਕਿਚਨ ਵਿੱਚ ਜਾਂਦੇ ਆ ਤੁਸੀਂ ਪੰਜਾਬੀ ਵਿੱਚ ਗੱਲ ਕਰ ਰਹੇ ਆ। ਅਰੇ ਕਿਸੇ ਦਾ ਕਮੈਂਟ ਵੀ ਹੈ ਕਿ ਆਪਣੀ ਕਿਹੜੀ ਲੈਂਗੁਏਜ 'ਚ ਗੱਲ ਕਰਨੀ ਚਾਹੀਦੀ, ਆਫਿਸ 'ਚ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ। ਅਸੀਂ ਮਤਲਬ ਆਪਣੀ ਹਿੰਦੀ ਪੰਜਾਬੀ ਗੱਲਾਂ ਵਿੱਚ ਗੱਲ ਕਰਨ ਲੱਗ ਪੈਂਦੇ ਹਾਂ। ਐਂਡ ਦੈਨ ਵੀ ਡੋਂਟ ਗਿਵ ਰਿਸਪੈਕਟ ਟੂ ਅਦਰ ਇੰਡੀਵਿਜੂਅਲ ਕਿ ਉਹ ਵੀ ਕਿਚਨ ਦੇ ਵਿੱਚ ਜਾ ਕੇ ਤੁਹਾਨੂੰ ਨਾਲ ਗੱਲ ਕਰ ਰਿਹਾ। ਆਈ ਮੀਨ ਵੀ ਆਰ ਨਾਟ ਸੋ ਚਲੋ ਇਹਦਾ ਮਤਲਬ ਮੇਰੇ ਖਿਆਲ ਹੈ ਕੋਈ ਇਹ ਵੀ ਨਹੀਂ ਕਿ ਤੁਸੀਂ ਆਪਣੀ ਲੈਂਗੁਏਜ ਨਹੀਂ ਬੋਲ ਸਕਦੇ। ਹਾਂਜੀ, ਪਰ ਜੇ ਤੁਹਾਡੇ ਮਨ 'ਚ ਇੰਨਾ ਕੁ ਰਹੇ ਜੀ ਕਿ ਇੱਕ ਨਾਲ ਖੜਾ ਬੰਦਾ ਕਿਤੇ ਇਹ ਫੀਲ ਨਾ ਕਰੇ ਕਿ ਮੈਂ ਯਾਰ ਇਹ ਮੇਰੇ ਬਾਰੇ ਪਤਾ ਨਹੀਂ ਕੀ ਗੱਲਾਂ ਕਰੀ ਜਾ ਰਹੇ ਨੇ ਜੀ, ਸੋ ਜਾਂ ਮੈਨੂੰ ਵਿੱਚ ਇਨਵੋਲਵ ਨਹੀਂ ਕਰ ਰਹੇ। ਯੂ ਫੀਲ ਆਊਟ ਆਫ ਪਲੇਸ। ਹੁਣ ਆਪਾਂ ਹੀ ਕਈ ਵਾਰੀ ਨੋਟਿਸ ਕੀਤਾ ਤੁਸੀਂ ਕਿਸੇ ਚਾਈਨੀਜ਼ ਰੈਸਟੋਰੈਂਟ ਜੇ ਆਪਸ ਵਿੱਚ ਗੱਲ ਕਰ ਰਹੇ ਹੋਣ ਅਸੀਂ ਬੜਾ ਆਕਵਰਡ ਫੀਲ ਕਰਦੇ ਹਾਂ। ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਯਾਰ ਮੈਂ ਦੁਬਾਰਾ ਨਹੀਂ ਆਉਣਾ ਇੱਥੇ। ਇੱਕ ਆਮ ਪਹਿਲਾਂ ਇੱਕ ਜਨਰਲ ਆਈਡੀਆ ਜਿਹਾ ਦਿਮਾਗ 'ਚ ਆਉਂਦਾ। ਸੇਮ ਥਿੰਗ ਹੇਅਰ ਐਜ਼ ਵੈਲ।